ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਕੀ ਹਾਲ ਚਾਲ ਵੀਰ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅਤੇ ਅੱਜ ਆਪਾਂ ਆਪਣੇ ਜਿਹੜੀ ਫੀਮੇਲ ਲਿਆਂਦੀ ਸੀ ਵਿਸਕੀ, ਉਹਦੀ ਵੀਡੀਓ ਬਣਾਉਣ ਚੱਲਦੇ ਹਾਂ ਆਪਾਂ। ਵੈਸੇ ਖੜ੍ਹੇ ਤਾਂ ਆਪਾਂ ਉਹਦੇ ਕੋਲ ਹੀ ਹੈ, ਕਿਉਂਕਿ ਆਪਾਂ ਖੇਤ ਸੀਗੇ ਅਤੇ ਖੇਤ ਦੇ ਨਾਲ ਹੀ ਆਪਣੇ ਨਹਿਰ ਤੋਂ ਪਰਲੀ ਸਾਈਡ ਹੀ ਹੈਗੀ ਹੈ। ਅਤੇ ਇਸ ਟਾਈਮ ਮੈਂ ਟੂਵੈਲ ਦੇ ਉੱਪਰ ਖੜ੍ਹਾ ਆਪਣੇ ਦੇ, ਅਤੇ ਸਾਡੇ ਏਰੀਏ ਦੇ ਵਿੱਚ ਅੱਜ ਨੈੱਟ ਬੰਦ ਹੈਗਾ, ਮੈਨੂੰ ਧਿਆਨ ਨਹੀਂ ਹੈ ਇਸ ਚੀਜ਼ ਦਾ। ਅਤੇ ਦੂਸਰਾ, ਨਹੀਂ ਤਾਂ ਮੈਂ ਵੀਡੀਓ ਅੱਜ ਸ਼ੇਅਰ ਕਰ ਦੇਣੀ ਸੀ ਇਹ, ਅਤੇ ਮੈਂ ਹੁਣ ਫਿਰ ਇਹ ਵੀਡੀਓ ਕੱਲ੍ਹ ਨੂੰ ਆਊਗੀ। ਨੈੱਟ ਬੰਦ ਸੀ, ਆ ਜਾਓ ਤੁਹਾਨੂੰ ਦਿਖਾਉਂਦੇ ਹਾਂ, ਆਪਾਂ ਚੱਲਦੇ ਹਾਂ ਉਹਦੇ ਕੋਲ, ਫੀਮੇਲ ਕੋਲ, ਆਪਣੀ ਕੋਲ, ਅਤੇ ਤੁਹਾਨੂੰ ਸਾਰੇ ਭਰਾਵਾਂ ਨੂੰ ਦਿਖਾਉਂਦੇ, ਨਾਲੇ ਫੀਮੇਲ, ਅਤੇ ਨਾਲੇ ਬਸ ਆਪਣੇ ਏਰੀਏ ਦੇ ਵਿੱਚ ਹੁਣ ਥੋੜ੍ਹਾ ਜਿਹਾ ਕੰਮ ਦੇ ਵਿੱਚ ਬੀਜੀ ਬੂਜੀ ਦਾ ਕਰਕੇ ਥੋੜ੍ਹੀਆਂ ਇਹ ਵੀਡੀਓ ਘੱਟ ਆ ਰਹੀਆਂ, ਨਹੀਂ ਤਾਂ ਹੁਣ ਆਪਾਂ ਰੈਗੂਲਰ ਵਲੌਗ ਪਾਇਆ ਕਰਾਂਗੇ ਅੱਗੇ ਤੋਂ। ਅਤੇ ਨਰਮਾ ਨੁਰਮਾ ਚੁਗੀ ਜਾਂਦੇ ਹਾਂ, ਕਿਉਂਕਿ ਹੁਣ ਨਰਮੇ ਦੀ ਰੁੱਤ ਆਪਣੇ ਏਰੀਏ ਦੇ ਵਿੱਚ, ਨਰਮਾ ਚੁਗ ਲਿਆ ਜਦੋਂ, ਉਸ ਤੋਂ ਬਾਅਦ ਕਣਕ ਕੁਣਕ ਬੀਜ ਕੇ ਵਿਹਲੇ ਹਾਂ, ਫਿਰ ਆਪਾਂ ਰੈਗੂਲਰ ਵੀਡੀਓ ਪਾਇਆ ਕਰਾਂਗੇ। ਲਓ ਵੀ ਆ ਗਈ ਫੀਮੇਲ ਆਪਣੀ। ਆ ਵੀ ਇਸ ਵਿੱਚ ਮਾੜਾ ਮਾੜਾ ਪੈਟਰੋਲ ਪਾ ਤਾ ਅੱਜ। ਹਾਂ, ਬਾਹਲੇ ਸੀ ਚਿੱਚੜ, ਹੈ ਨਾ। ਆਪੇ ਡੁੱਬ ਕੇ ਬਾਹਲੇ ਸੀ ਚਿੱਚੜੇ, ਹੁਣ ਸੈੱਟ ਹੋ ਗਏ। ਉਧਰੋਂ ਉਹ ਇੱਕ ਤਣੇ ਤੜਾਈ ਜਾਂਦਾ ਆ ਜਾ, ਇੱਥੇ ਮੱਖੋ ਲੱਗਿਆ ਸੀਗਾ ਉਹ, ਇੱਥੇ ਬਾਈ ਨੂੰ ਵੀ ਖਾ ਗਈ ਮੱਖੀ ਇੱਕ। ਅਤੇ ਇੱਧਰ ਆ ਵਿਸਕੀ, ਆ ਜਾ ਆ ਜਾ, ਉਹ ਟੱਪੀ ਅੰਦਰ ਆ ਜਾ ਉਰਾ। ਇਹ ਉਹ ਉੱਥੇ ਟਿਕਾਣਾ ਬਣਾ ਰੱਖਿਆ ਉਹਨੇ ਪਿੱਛੇ ਕੋਠਿਆਂ ਦੇ, ਹੈ ਨਾ, ਉੱਥੇ ਬਹਿ ਜਾਂਦੇ। ਹੁਣ ਖੁੱਲੀ ਰਹਿੰਦੀ ਇਹਨੂੰ ਬਾਈ, ਆਹ ਦੂਜਾ ਰਾਜੂ ਬਾਈ ਨੇ ਖੁੱਲੀ ਛੱਡ ਰੱਖੀ, ਬੰਦੇ ਬੁੰਦੇ ਘੱਟ ਹੀ ਇਹਨੂੰ। ਹਾਂ, ਉੱਦਾਂ ਹੀ ਛੱਡਤੀ, ਹੈ ਨਾ, ਲਿਆ ਕੇ ਉੱਦਾਂ ਹੀ। ਅਤੇ ਇੱਥੇ ਵਧੀਆ ਗਿੱਜ ਗਈ, ਹੁਣ ਇੱਥੇ ਠੰਡੀ ਜਗ੍ਹਾ ਇੱਥੇ ਇਹਦੇ ਵਾਸਤੇ। ਅਤੇ ਇੱਥੇ ਹੁਣ ਇਹਦੇ ਬੱਚੇ ਬੁੱਚੇ ਲਾਵਾਂ ਵਧੀਆ ਇੱਥੇ। ਹੁਣ ਉਹ ਹੁਣ ਤਾਂ ਨਹੀਂ ਉੱਡਦੀਆਂ ਮੱਖੀਆਂ, ਜੀ ਕੁੱਡੀਆਂ ਫਿਰਦੀਆਂ। ਆ ਯਾਰ, ਦੂਜੀ ਮੱਖੋ ਲੱਗੀ, ਉਹ ਤੋਂ ਡੂਮਣਾ, ਉਹਦਾ ਡੂਮਣਾ ਕਹਿ ਦਿੰਦੇ, ਕਈ ਵੱਡੀ ਮੱਖੀ ਵੀ ਕਹਿ ਦਿੰਦੇ ਆ। ਅਤੇ ਇਹ ਉਹ ਅੱਗੇ ਖਾ ਗਈਆਂ, ਬਾਈ ਨੂੰ ਵੀ ਖਾ ਗਈਆਂ, ਅਤੇ ਮੈਂ ਇੱਥੇ ਸਿੱਧਾ ਹੀ ਜਾਪੜਿਆ ਸੀਗਾ, ਅਤੇ ਨਹੀਂ ਤਾਂ ਉਹਨਾਂ ਨੇ ਖਾ ਜਾਣਾ ਸੀਗਾ। ਪਾਈਆਂ ਦੇ ਰੱਸਾ ਯਾਰ, ਮਾੜਾ ਜਿਹਾ ਲਿਆਈ ਉਰਾ। ਲਓ ਜੀ, ਹੁਣ ਇਹਦੇ ਰੱਸਾ ਪਾ ਕੇ ਲਿਆਂਦਾ ਆਪਾਂ, ਪਹਿਲਾਂ ਭੱਜ ਗਈ ਸੀਗੀ, ਖੁੱਲ੍ਹੀ ਰੱਖ ਦੇਣਾ ਹੁਣ ਇਹਨੂੰ, ਤਾਂ ਕਰਕੇ ਉੱਧਰ ਟੱਪ ਜਾਂਦੀ ਹੈ, ਕਿਉਂ ਸਿਆਣੀ ਬਹੁਤ ਆ, ਪੈਂਦੀ ਪੂੰਦੀ ਨਹੀਂ ਕਿਸੇ ਨੂੰ ਵੀ। ਹਾਈਟ ਵੀ ਠੀਕ ਆ, ਲੈਂਥ ਵੀ ਬਹੁਤ ਆ ਫੀਮੇਲ ਦੀ। ਆਪਣੇ ਉਹ ਜਿਹੜਾ ਦੂਸਰਾ ਮੇਲ ਸੀਗਾ ਬਿੱਲੂ, ਉਹਦੀ ਬੱਚੀ ਆ ਇਹ, ਅਤੇ ਚੰਗੀ ਫੀਮੇਲ ਦੀ ਬੱਚੀ ਹੈ ਵੀ। ਇਹ ਦੂਸਰਾ ਆਪਣੇ ਚਿੱਚੜ ਬਾਹਲੇ ਲੱਗ ਗਏ ਸੀ, ਅਤੇ ਹੁਣ ਚਿੱਚੜ ਥੋੜ੍ਹੇ ਸੈੱਟ ਹੋ ਗਏ, ਹੁਣ ਇਹਦੇ ਇੰਜੈਕਸ਼ਨ ਲਵਾਵਾਂਗੇ। ਉਹਦੇ ਡਾਕਟਰ ਨੂੰ ਘੱਲਿਆ ਦਾ ਸੀਗਾ, ਪਰ ਡਾਕਟਰ, ਮੱਖੀਆਂ ਉੱਡੀਆਂ ਖੜੀਆਂ ਸੀਗੀਆਂ ਇੱਧਰ, ਅਤੇ ਘਰ ਕੋਈ ਹੈ ਨਹੀਂ ਸੀ, ਇੱਕੋ ਬਾਈ ਆਪ ਹੈ ਨਹੀਂ ਰਾਜੂ, ਇਸ ਕਰਕੇ ਫਿਰ ਇਹਦਾ ਦੂਸਰਾ ਇੰਜੈਕਸ਼ਨ ਲੱਗ ਨਹੀਂ ਸਕਿਆ। ਹੁਣ ਲਵਾਵਾਂਗੇ ਇਹਦੇ ਇੰਜੈਕਸ਼ਨ, ਅਤੇ ਹੁਣ ਹੀਟ 'ਚ ਆਈ ਤਾਂ ਇਹਨੂੰ ਫਿਰ ਵੇਖਦੇ ਹਾਂ ਕਿਹੜੇ ਡੋਗ ਤੋਂ ਭਰਾਵਾਂਗੇ। ਅੱਜ ਮੈਂ ਵੀਡੀਓ ਦੇ ਵਿੱਚ ਫੋਟੋ ਸ਼ੇਅਰ ਕਰੂੰਗਾ, ਅਤੇ ਤੁਸੀਂ ਦੱਸਣਾ ਵੀ ਕਿਹੜੇ ਡੋਗ ਤੋਂ ਭਰਾਈਏ। ਸਾਰੇ ਭਰਾਵਾਂ ਨੇ ਡੋਗ ਆਪਣੇ ਕੋਲ, 3-4 ਹੈਗੇ ਆ, ਚੰਗੀ ਹਾਈਟ ਵਾਲੇ, ਚੰਗੀ ਲੈਂਥ ਵਾਲੇ ਡੋਗ ਵਧੀਆ ਆਪਣੇ ਕੋਲ, ਅਤੇ ਆਪਾਂ ਉਹਨਾਂ ਤੋਂ ਭਰਾਵਾਂਗੇ ਇਹਨਾਂ ਨੂੰ, ਜਾਂ ਬਲੈਕ ਕਲਰ ਤੋਂ ਭਰਾਵਾਂਗੇ, ਅਤੇ ਜਾਂ ਇਹਨੂੰ ਡੱਬੇ ਤੋਂ ਭਰਾਵਾਂਗੇ, ਜਾਂ ਵਾਈਟ ਕਲਰ ਵਾਲੇ ਦਾ। ਬਹੁਤ ਚਿੱਚੜ ਆ ਨਾ, ਬਾਹਲੇ ਚਿੱਚੜ ਲੱਗਿਆ ਇਹ ਨਾ। ਦੂਸਰਾ ਇੰਜੈਕਸ਼ਨ ਨਹੀਂ ਲੱਗਿਆ ਨਾ ਇਹਦੇ ਗਰਮੀ 'ਚ, ਦੂਜਾ ਨਾ, ਜੇ ਇੰਜੈਕਸ਼ਨ ਲੱਗਿਆ ਤਾਂ ਫਿਰ ਨਹੀਂ ਇਹਦੇ ਚਿੱਚੜ ਲੱਗਣੇ ਸੀ ਇੰਨੇ। ਹੁਣ ਇਹਦੇ ਹੁਣ ਤਾਂ ਖੈਰ ਚਿੱਚੜਾਂ ਦੀ ਊਂ ਵੀ ਰੁੱਤ ਮਰ ਗਈ, ਆਹ ਠੰਡ ਜੀ ਆ ਗਈ ਨਾ, ਹੁਣ ਤਾਂ ਊਂ ਮਰਨ ਲੱਗ ਜਾਂਦੇ, ਪਰ ਫਿਰ ਵੀ ਲਵਾ ਦਾਂ ਨਾਲ ਪੇਟ ਦੇ ਕੀੜੇ ਕੂੜੇ ਵਾਲੀਆਂ ਨੂੰ ਗੋਲੀਆਂ ਲਿਆ ਕੇ ਦਿੰਦੇ ਹਾਂ, ਰਾਜੀ ਹੋ ਜੂ ਪੇਟ ਦੇ ਕੀੜੇ ਵਾਲੇ ਆ। ਪੇਟ ਦੇ ਕੀੜਿਆਂ ਵਾਲੀਆਂ ਗੋਲੀਆਂ ਅੱਜ ਇਹ ਦੂਸਰਾ ਦੱਸਦੇ ਆ ਬਾਈ ਹੋਣੀ, ਵੀ ਉਹ ਦੂਸਰੀ ਜਿਹੜੀ ਛੋਟੀ ਕੁੱਤੀ ਹੈ ਜਿਹੜੀ ਬਾਈ ਰਾਜੂ ਕੋਲ, ਉਹ ਹੈਗੀ ਹੈ ਡੈਸ਼ਹਾਊਂਡ ਨਸਲ ਦੀ ਫੀਮੇਲ ਆ ਜਿਹੜੀ, ਉਹਨੂੰ ਖਾ ਗਈ ਇਹ, ਉਹਦੀ ਅੱਖ ਉੱਖ ਪਾੜਤੀ ਇਹਨੇ, ਪਤਾ ਨਹੀਂ ਕਿਵੇਂ ਲੜ ਲੁੜ ਪਈਆਂ ਹੋਏ। ਊਂ ਤਾਂ 3-4 ਦਿਨ ਖੁੱਲ੍ਹੀ ਫਿਰਤੀ ਨੂੰ, ਊਂ ਤਾਂ ਕੁਛ ਕਿਹਾ ਨਹੀਂ ਪਹਿਲਾਂ ਤਾਂ, ਅੱਜ ਪਤਾ ਨਹੀਂ ਕਿਵੇਂ ਖਾ ਖੂ ਗਈ ਉਹਨੂੰ ਵਿਚਾਰੀ ਨੂੰ, ਉਹਦੇ ਵਾਹਵਾ ਦੱਸ ਦੇ ਸੱਟਾਂ ਸੁੱਟਾਂ ਵੱਜੀਆਂ ਕੁੱਤੀ ਦੇ। ਅਤੇ ਹੁਣ ਚਲੋ ਵੇਖਦੇ ਹਾਂ, ਹੁਣ ਕਰਦੇ ਹਾਂ ਡੀਕੇ ਦੀ ਹੀਟ 'ਚ ਕਦੋਂ ਆਉਂਦੀ ਹੈ, ਅਤੇ ਬਾਕੀ ਸਿਆਣੀ ਬਹੁਤ ਆਵਾਜ਼ ਮਾਰੀ ਉਹਦੀਆਂ ਆ ਗਈ। ਕਿਵੇਂ ਹੈਡ ਉੱਡ ਵੀ ਚੰਗਾ, ਡਾਕਟਰ ਇੱਕ ਤਾਂ ਹੋ ਫਿਰਦਾ, ਡਾਕਟਰ ਚਮੜੀ ਚੁਮੜੀ ਵੀ ਠੀਕ ਹੈ ਇਹਦੀ, ਵਧੀਆ, ਬਹੁਤ ਨਸਲ ਦੀ ਫੀਮੇਲ ਆ। ਕਿਵੇਂ ਅੱਖਾਂ ਗੁਲਾਬੀ ਆ ਨਾ ਇਹਦੀਆਂ, ਇਹ ਬਿੱਲੋ ਵਰਗੀ, ਜਮਾਂ ਬਿੱਲੋ ਦੀ ਕਾਪੀ ਆ, ਬਸ ਐਂ ਲੱਗਦਾ ਬਿੱਲੋ ਦੀ ਬੱਚੀ ਹੁੰਦੀ ਇਹ, ਜਮਾਂ ਕਾਪੀ ਆ ਉਹਦੀ, ਗੁਲਾਬੀ ਅੱਖਾਂ, ਕੰਨ ਕੁੰਨ ਵੀ ਇਹਦੇ ਗੁਲਾਬੀ। ਹਾਂ ਵੇਖ, ਕੁਛ ਚਿੱਚੜ ਕਿੱਡੇ ਕਿੱਡੇ, ਹੁਣ ਇਹਨਾਂ 'ਤੇ ਇੰਜੈਕਸ਼ਨ ਲੱਗ ਜਾਏ ਨਾ, ਉੱਧਰ ਡਾਕਟਰ ਖੜ੍ਹਾ ਹੁਣ ਤੁਸੀਂ। ਆਹ ਵੀ ਬਾਈ ਚੰਗੀ ਸੰਭਾਲ ਕਰਦਾ ਇਹਦੀ, ਬਾਈ ਨੂੰ ਵੀ ਸ਼ੌਂਕ ਹੈਗਾ, ਕਹਿਣੇ ਵੀ ਬੱਚਾ ਰੱਖਣਾ ਬੁਲੀ ਦਾ, ਰੱਖਣਾ ਬਾਈ ਤੂੰ ਬੱਚਾ।
ਨਹੀਂ ਨਹੀਂ ਆਪਾਂ ਜਰਮਨ ਪਾ ਲਾਂਗੇ ਜਰਮਨ ਸ਼ੌਂਕ ਆਪਾਂ ਨੂੰ ਤਾਂ ਬਾਈ ਨੂੰ ਜਰਮਨ ਦਾ ਬੱਚਾ ਦਵਾਂਗੇ ਆਪਾਂ ਜਰਮਨ ਨੂੰ ਬਣਾ ਦੇਣਾ ਬੰਦਾ ਜਰਮਨ ਦਾ ਹੁੰਦੇ ਬੰਦੇ ਵਰਗੇ ਯਾਰ ਵਾਕਈ ਸਹੀ ਗੱਲ ਸੀ ਕੁੱਤਾ ਇੱਕ ਹੈ ਕਦੇ ਮੋਲੇ ਜਾਂ ਪੁੱਛ ਲਈ ਕੁੱਤਾ ਸੋਣਾ ਜਰਮਨ ਹੈ ਤੂੰ ਆਪੇ ਜਾਣਗੇ ਫਲਾਣਾ ਬੰਦਾ ਉਹਦੇ ਕੋਲ ਜਾਉਂਦਾ ਅੱਛਾ ਪਹਿਲਾਂ ਹੈਗਾ ਤੇਰੇ ਕੋਲੇ ਮਰ ਗਿਆ ਮੇਰੇ ਕੋਲ ਸਿਖਾਇਆ ਸੀ 12ਵੇਂ ਦਿਨ ਮਰ ਗਿਆ ਅੱਛਾ ਹਰੇਕ ਚੀਜ਼ ਮੰਗਵਾਉਂਦਾ ਸੀ ਮੈਂ ਜਿਹੜੀ ਮਰਜ਼ੀ ਮੰਗਵਾ ਚੱਕ ਲਿਆਉਂਦਾ ਸੀ ਚੱਕ ਕੇ ਤੂੰ ਚੱਪਲਾਂ ਦੇ ਹੀਰੋ ਪੁੱਤਰ ਉਠਾ ਉਸਕੋ ਚਲੋ ਅੱਛਾ ਟ੍ਰੇਨਿੰਗ ਦਿੱਤੀ ਸੀ ਤੂੰ ਹੈ ਛੋਟਾ ਜਿਹਾ ਬੱਚਾ ਸੀ ਨਿੱਕਾ ਜਿਹਾ ਅੱਛਾ ਛੋਟੇ ਜਿਹੇ ਨੂੰ ਪਾਲਿਆ ਸੀ ਅੱਛਾ ਬੜਾ ਯਾਰ ਜਦੋਂ ਮਰ ਜਾਂਦੇ ਬਹੁਤ ਦੁੱਖ ਲੱਗਦਾ ਉਦੋਂ ਬੜਾ ਸਾਂ ਮੈਂ ਵੀ ਰਾਖੀ ਪਹਿਨਦਾ ਸੀ ਨਾ ਮੈਂ ਉਹਨੂੰ ਨਹੀਂ ਮਿਲਦੀ ਪਾ ਕੇ ਇੰਨਾ ਸੋਹਣਾ ਸੀ ਦਿੱਤਾ ਹਾਂ ਇਹ ਤਾਂ ਮੈਂ ਯਾਰ ਨਾ ਇੱਥੇ ਆਪਣੇ ਉੱਧਰ ਠੱਡੇ ਬੰਨੀ ਖੇਤ ਪਾਇਆ ਜਾਂਦਾ ਅਤੇ ਸਾਡੇ ਪਸ਼ੂ ਵਾਲੇ ਆਉਂਦੇ ਸੀ ਉੱਧਰ ਅਤੇ ਉੱਥੇ ਵੀ ਖੇਤ ਕੋਠਾ ਬਣਾ ਕੇ ਨਾ ਅਤੇ ਕੀ ਕਰਦਾ ਸੀ ਮੈਂ ਦੋਨੇ ਆਪਣੇ ਉਹ ਕੁੱਤਾ ਉਦੋਂ ਵਾਹਵਾ ਸੀਗਾ ਵੀ ਅੱਜ ਤਾਂ 3-4 ਸਾਲ ਪਹਿਲਾਂ ਤਗੜਾ ਜਵਾਨ ਸੀਗਾ ਕੁੱਤੀ ਤਾਂ ਸੀਗੀ ਉਦੋਂ ਦੂਜਾ ਉਹ ਤਾਂ ਹੁਣ ਵੀ ਚੱਲ ਵਾਹਵਾ ਹੈ ਉਹ ਨਾ ਦੂਜਾ ਮੈਂ ਛੱਡ ਕੇ ਲੈ ਜਾਂਦਾ ਮੈਂ ਘਰੋਂ ਮੋਟਰਸਾਈਕਲ ਤੋਰਿਆ ਮੈਂ ਦੋਨੇ ਖੁੱਲ੍ਹੇ ਛੱਡ ਲੈਂਦਾ ਸੀਗਾ ਘਰੋਂ ਤੋਰਦਾ ਮੋਟਰਸਾਈਕਲ ਅਤੇ ਪਿੰਡ ਦੇ ਬਾਹਰ ਨਿਕਲ ਦੇਣਾ ਉਹਨਾਂ ਨੇ ਸਿੱਧੀ ਟੇਢ ਪੱਟ ਲੈਣੀ ਉਹਨਾਂ ਨੇ ਮੈਂ ਹੁਣ ਰਾਹ ਦੇ ਹਿਸਾਬ ਨਾਲ ਜਾਣਾ ਮੈਂ ਤਾਂ ਉਹਨਾਂ ਨੇ ਟੇਢ ਪੱਟ ਕੇ ਮੇਰੇ ਜਾਣ ਤੋਂ ਪਹਿਲਾਂ ਬੈਠੇ ਹੁੰਦੇ ਪਾਣੀ ਪੂਣੀ ਪੀ ਕੇ ਉਹ ਅਤੇ ਸਿਆਲ ਫੁੱਲ ਸਿਆਲ ਹੁੰਦੇ ਕਣਕ 'ਚ ਵਾਲੇ ਆਉਂਦੇ ਪਸ਼ੂ ਉੱਧਰ ਅਤੇ ਸਿਆਲਾਂ ਦੇ ਵਿੱਚ ਉੱਧਰ ਬੈਠੇ ਹੋਇਆ ਕਰਨਾ ਉਹਨਾਂ ਨੇ ਅਤੇ ਫਿਰ ਵੇਖ ਲਾ ਤੂੰ ਦੋ ਦੋ ਮਰਬਿਆਂ ਦਾ ਹੀ ਪਸ਼ੂ ਨਹੀਂ ਆਉਣ ਦਿੰਦੇ ਸੀ ਉਹ ਦੂਰੋਂ ਹੀ ਪਤਾ ਲੱਗ ਜਾਂਦਾ ਬੜਾ ਮੁਸ਼ਕ ਆਉਂਦਾ ਸੀ ਉਹਨਾਂ ਨੂੰ ਇੱਕ ਦਿਨ ਬੰਦਾ ਆਇਆ ਠੱਡੇ ਦਾ ਕਹਿੰਦਾ ਯਾਰ ਤੇਰੇ ਕੁੱਤੇ ਕਿੱਥੇ ਆ ਮੈਂ ਕਿਹਾ ਯਾਰ ਇੱਥੇ ਹੀ ਫਿਰਦੇ ਨਾ ਮੈਂ ਉੱਠਿਆ ਤੜਕੇ ਜਦੋਂ ਅਤੇ ਕੁੱਤੇ ਬਈ ਉਹ ਨਾਲ ਵਾਲੇ ਪਿੰਡ ਫਿਰਨ ਪਸ਼ੂ ਭਜਾਈ ਅਤੇ ਮੈਂ ਉੱਠ ਕੇ ਮੈਂ ਕਿਹਾ ਯਾਰ ਮੈਂ ਕੁੱਤੇ ਨਾ ਟੱਪ ਜਾਣ ਯਾਰ ਕਿਤੇ ਫਿਰ ਬਈ ਉਹ ਮੈਂ ਜਦੋਂ ਉਹਨੂੰ ਤਿਆਰੀ ਤਿਊਰੀ ਕੀਤੀ ਉੱਠ ਕੇ ਚਾਹ ਚੂਹ ਪੀ ਕੇ ਵੀ ਚੱਲ ਕੇ ਲੈ ਕੇ ਅੱਗੇ ਉਹਨਾਂ ਨੂੰ ਅਤੇ ਉਦੋਂ ਨੂੰ ਆ ਗਏ ਉਹ ਬੜੇ ਸਿਆਣੇ ਆ ਇੱਕ ਜੀ ਹੋਰ ਠੰਡ 'ਚ ਬੜਾ ਦੂਜਾ ਠੰਡ ਬਹੁਤ ਘੱਟ ਮਨਾਉਂਦੇ ਆ ਉਹ ਠੰਡ ਦੇ ਵਿੱਚ ਨਾ ਉੱਥੇ ਪਾਣੀ ਵਾਲਾ ਖਾਲਾ ਸੀ ਆਪਣੇ ਪਾਣੀ ਲੱਗਦਾ ਕਣਕ ਨੂੰ ਵਿੱਚ ਵੜ ਕੇ ਬਹਿ ਜਾਂਦੇ ਖਾਲੇ ਦੇ ਅਤੇ ਨਿਕਲਦੇ ਨਹੀਂ ਸੀ ਬਾਹਰ ਗਰਮੀ ਵਾਲੀ ਬਣਾਉਂਦਾ ਗਰਮੀ ਦੇ ਥੋੜ੍ਹੇ ਘੱਟ ਆ ਕੰਮ ਦੇ ਘੰਟਾ ਫਿਰ ਨਾਲ ਧੁੱਪੇ ਜਾਵਾਂਗੇ ਪੈਰੇ ਅੱਛਾ ਘੰਟਾ ਉਹਨੂੰ ਟ੍ਰੇਨਿੰਗ ਦੇਣੀ ਪੂਰੀ ਅੱਛਾ ਚਲੋ ਠੰਡ 'ਚ ਵੜ ਜਾਂਦਾ ਸੀ ਹੁਣ ਮੈਂ ਤਾਂ 15 ਕੁੱਤੇ ਨੂੰ 15 ਖੋਰ ਖਵਾਉਂਦੇ ਉਹ ਵੀ ਸੀਗਾ ਉਹ ਨਾਲ ਹੀਰੋ ਉਹ ਵੀ ਤਕੜਾ ਹਾਲੇ ਵੀ ਹੈਗਾ ਨਾਲੇ ਉਹ ਅੱਛਾ ਉਹ ਹੈਗਾ ਮੇਜਰ ਮਾਸਟਰ ਨਹੀਂ ਜਿਹੜਾ ਹਾਂ ਹਾਂ ਉਹਦੇ ਕੋਲ ਕੁੱਤਾ ਉਹਦਾ ਨਾਂ ਹੈਗਾ ਦੂਜਾ ਸ਼ੇਰੂ ਉਹ ਵੀ ਬੜਾ ਆ ਉਹਨੂੰ ਸਿਖਾਤਾ ਜਿੱਧਰ ਪਸ਼ੂ ਆਉਂਦੇ ਸੀ ਨਾ ਉੱਧਰ ਬੰਨਦਾ ਸੀ ਲੰਮਾ ਪੈ ਜਾਂਦਾ ਸੀ ਅੱਛਾ ਅਤੇ ਗੁਆਂਢੀਆਂ ਦੇ 6-7 ਕੁੱਤੇ ਆ ਦੋ ਰੋਜ਼ ਨਹੀਂ ਨਿਕਲੇ ਉਹਨਾਂ ਕੋਲ ਅਤੇ ਮੇਰੇ ਵਾਲਾ ਕੁੱਤਾ ਜਵਾੜ 'ਤੇ ਦੋਨਾਂ ਨੇ ਕੱਢ ਲਏ ਮੰਨ ਗਏ ਆਈ ਹੈ ਕੁੱਤੇ ਟ੍ਰੇਨਿੰਗ ਦੇ ਹਿਸਾਬ ਨਾਲ 15 ਕਿਲੋ ਮਿਲਿਆ 4 ਕਿਲੋ ਮੇਰੇ ਕੋਲ ਤੇਲ ਸੀਗਾ ਪੀਸ ਬਣਾ ਕੇ ਰੋਜ਼ ਦਾ ਪੱਟ ਲੈ ਕੇ ਅੱਛਾ ਪੀਸ ਬਣਾ ਕੇ ਠੰਡ 'ਚ ਅੱਛਾ ਇੱਕ ਉਹਨਾਂ ਨੂੰ ਸੁੱਟਣਾ ਇੱਕ ਜਾਂਦੇ ਨੂੰ ਸੁੱਟਣਾ ਅੱਛਾ ਸੁੱਟਣਾ ਤਾਂ ਥੱਲੇ ਨਿਕਲ ਦਿੰਦੇ ਉਹ ਤਾਂ ਫਿਰ ਦੂਜਾ ਤਾਂ ਮੰਨਣਾ ਹੀ ਸੀ ਉਹਨਾਂ ਨੇ ਕਹਿਣਾ ਪਸ਼ੂ ਮੈਂ ਕਹਿੰਦਾ ਬਾਈ ਕੋਈ ਤਾਰ ਦੀ ਲੋੜ ਹੀ ਨਹੀਂ ਤੇ ਆਪਦੀ ਖੇਤੀ ਟ੍ਰੇਨਿੰਗ ਪੂਰੀ ਕੀਤੀ ਸੀ ਹਾਂ ਆਪਦੇ ਖੇਤ ਦੀ ਸਹੀ ਗੱਲ ਆਪਦੇ ਖੇਤ ਤਾਂ ਪੂਰੀ ਰਾਖੀ ਕਰਦੇ ਮਰਬਾ ਕੱਢੇ ਆਉਂਦੇ ਸੀ ਉਹ ਜੇ ਇਹਨਾਂ ਨੂੰ ਗਜਾਵੇ ਵੀ ਗਜੇ ਜਾਂਦੇ ਪੂਰੇ ਹਾਂ ਛੋਟਿਆਂ ਨੂੰ ਗਜਾਵੇ ਹਾਂ ਇਹਨਾਂ ਛੋਟਿਆਂ ਦਾ ਮੱਥਾ ਮਾਰੇ ਨਾ ਬੁਲੀ ਨਾਲ ਇਹਨਾਂ ਦੀ ਫਾਹ ਬਹੁਤ ਚੜਾ ਰੱਖੀ ਹੈ ਲੋਕਾਂ ਨੇ ਬਦਨਾਮ ਵਾਲੇ ਕਰ ਰੱਖਿਆ ਹੈ ਹਾਂ ਖਾ ਜਾਂਦਾ ਐ ਹੋ ਜਾਂਦਾ ਜੋ ਹੋ ਜਾਂਦਾ ਖਾਂਦਾ ਨਹੀਂ ਹੁੰਦਾ ਹਾਂ ਯਾਰ ਕੁੱਤਾ ਆਪਦੇ ਸ਼ੌਂਕ ਨਾਲ ਪਾਲਿਆ ਹੋਵੇ ਯਾਰ ਕੁੱਤਾ ਨਹੀਂ ਕਦੇ ਵੀ ਖਾਂਦਾਗਾ ਕੋਈ ਨਾ ਕੋਈ ਕਮੀ ਹੁੰਦੀ ਮਾਲਕ ਦੇ ਵਿੱਚ ਹਾਂ ਖਾਂਦਾ ਕੁੱਤਾ ਹੁਣ ਮੈਂ ਰੋਟੀ ਚੱਕ ਮੈਨੂੰ ਚੱਕਣ ਦੇ ਦੂਗਾ ਨਹੀਂ ਚੱਕਣ ਦਿੰਦਾ ਸਹੀ ਗੱਲ ਆਪਣੇ ਮੇਰੇ ਚੱਕ ਲੋਗੇ ਬੈਠ ਰੋਟੀ ਖਾਂਦੇ ਆ ਕੋਈ ਫਿਰ ਨਹੀਂ ਯਾਰ ਮੈਂ ਹੁਣ ਇੰਨੇ ਪਹਿਲਾਂ ਇੱਕ ਨਾ ਇੱਥੇ ਤੂੰ ਮੈਨੂੰ ਲੱਗਦਾ ਨਹੀਂ ਵੇਖੀ ਹੋਣੀ ਵੀਡੀਓ ਮੈਂ ਬੁਲੀ ਲਿਆਇਆ ਸੀਗਾ ਇੱਥੋਂ ਨਾਲੋਂ ਆਪਣੇ ਕਿਸੇ ਬੰਦੇ ਕੋਲ ਉਹਨੇ ਵੀ ਲਿਆਂਦਾ ਲਿਆ ਕੇ ਛੱਡਤਾ ਅਤੇ ਉਹ ਭਰਾਵਾ ਬੁਲੀ ਕੁੱਤਾ ਤਰਾ ਸੀ ਚੰਗੀ ਨਸਲ ਦਾ ਅਤੇ ਉਹ ਉਹਨਾਂ ਨੇ ਛੱਡੀ ਰੱਖਿਆ ਉਹ ਜਮ੍ਹਾਂ ਰੋਲ ਹੋ ਗਿਆ ਉਹਦਾ ਵਿਚਾਰਾ ਨੇ ਬੁੱਢਾ ਹੋ ਗਿਆ ਇੱਕ ਗਰਮੀ ਨੇ ਮਾਰਤਾ ਉਹ ਵੇਖ ਲਾ ਮੈਂ ਕੁੱਤਾ ਗਿਆ ਚੁੱਪ ਕਰਕੇ ਸੰਗਲੀ ਪਾ ਲਿਆ ਜਾ ਕੇ ਉਹਦੇ ਘਰੇ ਰੱਖਿਆ ਮੈਂ ਇੰਨਾ ਟਾਈਮ ਉਹਨੂੰ ਨਾਲੇ ਦੋ ਕੁੱਤੇ ਪਹਿਲਾਂ ਹੀ ਘਰੇ ਉਹ ਆਪਸ 'ਚ ਕੁੱਤੇ ਲੜ ਪੈਂਦੇ ਸੀ ਪਰ ਐਂ ਨਹੀਂ ਉਹਨੇ ਮੈਨੂੰ ਕਦੇ ਵੀ ਭੈਣ ਦੂਜਾ ਵੀ ਮੇਰੀ ਕਦੇ ਬਾਂਹ ਫੜ ਲਈ ਹੋਵੇ ਜਾਂ ਕਦੇ ਲੱਤ ਫੜ ਲਈ ਹੋਵੇ ਮਤਲਬ ਹੀ ਨਹੀਂ ਉਹ ਜਮ੍ਹਾਂ ਹੀ ਨਹੀਂ ਪੈਂਦਾ ਹੀ ਨਹੀਂ ਸੀਗਾ ਉਹ ਇਹ ਤਾਂ ਆਪਦੀ ਟ੍ਰੇਨਿੰਗ ਦੇ ਹਿਸਾਬ ਨਾਲ ਜੇ ਕੋਈ ਮਾਲਕ ਚੰਗਾ ਤਾਂ ਬਈ ਜਮ੍ਹਾਂ ਨਹੀਂ ਬੰਦੇ ਦੇ ਬਾਕੀ ਆਪਾਂ ਸੇਵਾ ਕਰਦੇ ਕੁੱਤਾ ਨਹੀਂ ਖਾਊਗਾ ਹਾਂ ਕੁੱਤੇ ਨਾਲ ਯਾਰ ਜੇ ਹੁਣ ਮੈਨੂੰ ਕਹਿੰਦਾ ਲੈ ਤੈਨੂੰ ਖਾਏ ਦੋ ਘਰੇ ਮੈਂ ਫੜਿਆ ਫਿਰ ਮੈਂ ਦੇਖ ਲਈ ਅੱਖਾਂ ਚੱਕ ਪਾ ਕੇ ਮੈਂ ਕਹਿੰਦਾ ਜੀ ਉਹ ਤਾਂ ਹੁਣ ਖੋਲ ਕੇ ਮੱਖੀਆਂ ਸੀ ਵੀ ਕੁੱਟਦੀਆਂ ਬਹੁਤ ਇੱਥੇ ਖੋਲ ਕੇ ਤਾਂ ਇਹਨੂੰ ਮੈਂ ਉੱਥੇ ਬੰਨਿਆ ਸੀ ਅੱਛਾ ਉਹਨੂੰ ਵੀ ਉੱਥੇ ਬੰਨੇ ਮੈਂ ਮੱਖੀ ਲੜ ਗਈਆਂ ਨਾ ਕਿਤੇ ਹਾਂ ਮੱਖੀਆਂ ਲੜ ਜਾਂਦੀਆਂ ਫਿਰ ਔਖਾ ਹੋ ਜਾਂਦਾ ਬਹੁਤ ਥੱਲੇ ਸੀ ਪਈਆਂ ਸਾਡੇ ਪਿੰਡ ਨਾ ਉਹ ਬੋਰਡ ਵੇਖੇ ਹੀ ਹੋਣਾ ਤੂੰ ਹਾਂ ਦੇਖਿਆ ਉਹ ਜਿਹੜਾ ਉੱਥੇ ਆ ਡਿੱਗੀ ਕੋਲੇ ਉਹ ਬੋਰਡ 'ਤੇ ਨਾ ਮੱਖੀਆਂ ਦਾ ਸੀਗਾ ਮਾਖੋ ਅਤੇ ਉਹਨਾਂ ਦੇ ਮੱਝਾਂ ਬੰਨਦੇ ਹੁੰਦੇ ਥੱਲੇ ਉਹ ਬਾਬੇ ਜੀ ਦੇ ਉਹਨਾਂ ਵੀ ਮੱਖ ਉੱਡ ਖੜਿਆ ਪਤਾ ਨਹੀਂ ਕਿਹੜੇ ਹਿਸਾਬ ਨਾਲ ਬਾਜ ਨੇ ਛੇੜਤਾ ਕਿ ਕਿਹਨੇ ਛੇੜਤਾ ਉਹ ਮੱਖ ਉੱਡ ਖੜਾ ਤੇ ਬਈ ਮੱਖੀਆਂ ਨਾਲ ਮੱਝਾਂ ਨੂੰ ਖਾ ਗਈਆਂ ਅਤੇ 3 ਮੱਝਾਂ ਮਰ ਗਈਆਂ ਸੀ ਉਹਨਾਂ ਦੀਆਂ ਮਰਦੀਆਂ ਬਹੁਤ ਯਾਰ ਤੇਜ਼ ਬਹੁਤ ਆਹ ਇੰਨਾ ਜ਼ਹਿਰ ਵਾਲਾ ਹੁੰਦਾ ਇਹਨਾਂ ਮੱਖੀਆਂ 'ਚ ਜ਼ਹਿਰ ਗਾ ਮੇਰੇ ਨਾਲ ਤੇ ਲੜੀ ਸਾਲੇ ਅੱਛਾ ਮੈਂ ਰਾਜੂ ਹਾਂ ਨਹੀਂ ਪਿੰਡ ਜਾਣਾ ਸੀਗਾ ਯਾਰ ਅੱਛਾ ਮੰਡੀ
ਮਗਰ ਦਾ ਯਾਰ ਕੁੱਤੇ ਨੂੰ ਜਿਵੇਂ ਮਰਜ਼ੀ ਗਜਾ ਲਾ ਇਹ ਤਾਂ ਪਸੰਦ ਪੈਂਦੀ ਨਹੀਂ ਹਾਂ ਜੇ ਆਵਾਜ਼ ਮੇਰਾ ਨਾ ਉੱਡੇ ਜੇ ਪਸੰਦ ਮੈਨੂੰ ਇੱਕ ਲਾ ਲੈਂਦੀ ਮਗਰ ਮੇਰੇ ਕੁੱਤੇ ਨੂੰ ਮੈਂ ਨਾ ਬੈਠੇ ਹੁੰਦੇ ਸੀ ਖੋਲਦਾ ਨਹੀਂ ਹੁੰਦਾ ਸੀ ਅੱਛਾ ਆਵਾਜ਼ ਹੀ ਮਾਣਾ ਹੀਰੋ ਪੁੱਤਰ ਪਕੜ ਲਾ ਪਿਆ ਤੇ ਉੱਥੇ ਹੀ ਭੌਂਕਦਾ ਤੇ ਪਸੂ ਆਪੇ ਹੀ ਜਾਂਦੇ ਪਸੂ ਦਾ ਯਾਰ ਜੇ ਇੱਕ ਵਾਰੀ ਕੁੱਤੇ ਦੇ ਮਗਰ ਭੱਜ ਦੂਜਾ ਪੈ ਗਿਆ ਕੁੱਤਾ ਪਸੂ ਦੇ ਇੱਕ ਰਿਮੂ ਪਾ ਲਿਆ ਨਾ ਬਸ ਹਾਂ ਹੁਣ ਹੈਗਾ ਨਾ ਸਾਂਝਾ ਉਹ ਬੈਠਾ ਇੱਥੇ ਹਾਂ ਕੋਈ ਤਾਜ ਨਹੀਂ ਕੁੱਤਾ ਬੰਨਿਆ ਇੱਥੇ ਆ ਜਾਂਦਾ ਹਾਂ ਮੜੀ ਮਰਦੇ ਆਵਾਜ਼ ਫੋਨ ਉੱਠ ਕੇ ਫਿਰ ਪੂ ਉੱਥੇ ਪੱਟ ਨੂੰ ਪੈਂਦਾ ਸਾਲ ਸਦਾ ਇਹ ਬੁਲੀ ਹੈ ਹਾਂ ਤੇ ਨਾਲ ਕਹਿੰਦੇ ਲੋਕ ਬੁਲੀ ਪੈਂਦੇ ਨੇ ਪਸੂ ਕਹਿੰਦੇ ਕਿ ਸਭ ਕੁਝ ਹੈਗਾ ਯਾਰ ਇਹ ਤਾਂ ਨਾਮ ਬਦਨਾਮ ਕਰ ਰੱਖਿਆ ਲੋਕਾਂ ਨੇ ਨਾਮ ਬਦਨਾਮ ਕਰਤਾ ਬਈ ਸਹੀ ਗੱਲ ਇਹਦਾ ਤੇ ਹਾਂ ਪਿਟਬਲ ਕੁੱਤਾ ਲੋਕ ਕਹਿੰਦੇ ਪਿਟਬਲ ਖਾ ਜਾਂਦਾ ਮੈਂ ਘੱਟ ਤੋਂ ਘੱਟ ਵੀ ਪਿਟਬਲ 2 ਸਾਲ ਰੱਖਿਆ ਨਾ ਕੁੱਤਾ ਤੇ ਆਪਣਾ ਬੇਲੀ ਆ 14 ਚ ਬੇਲੀ ਸੀਗਾ ਉਹਨੇ ਮੈਨੂੰ ਦੇਤਾ ਕਹਿੰਦਾ ਯਾਰ ਨਾ ਕਿ ਮੇਰੇ ਤੋਂ ਸਮਝਦਾ ਨਹੀਂ ਤੂੰ ਲੈ ਜਾ ਉਹ ਮੈਂ ਕਿਹਾ ਯਾਰ ਉਦੋਂ ਕੀ ਸੀਗਾ ਨਾ ਪਹਿਲਾਂ ਲੋਕ ਲੜਾਈ ਕਰਾਉਂਦੇ ਸੀਗੇ ਤੇ ਬੜਾ ਰੱਖੇ ਲੋਕਾਂ ਨੇ ਫਿਰ ਜਦੋਂ ਲੋਕਾਂ ਦਾ ਲੜਾਈ ਵਾਲਾ ਕੰਮ ਜਦੋਂ ਸਰਕਾਰ ਨੇ ਬੰਦ ਕਰਤਾ ਬੈਨ ਲਾਤਾ ਲੋਕ ਛੱਡਣ ਲੱਗ ਗਏ ਕਹਿੰਦਾ ਮੈਂ ਤਾਂ ਛੱਡ ਕੇ ਆਉਣਾ ਤੂਲ ਜਾਂਦਾ ਲੈ ਜਾ ਮੈਂ ਕਿਹਾ ਯਾਰ ਛੱਡਣਾ ਤਾਂ ਕਾਹਨੂੰ ਕਹਿੰਦੇ ਪਾਲਿਆ ਕੁੱਤਾ ਐਡਾ ਕੀਤਾ ਸਮਝਣੀ ਬੰਦੇ ਨੇ ਪਾਲ ਕੇ ਜਿਹੜਾ ਬੰਦਾ ਛੱਡਦਾ ਨੇ ਕੁੱਤਾ ਹਾਂ ਤੇ ਉਹਨੇ ਬਈ ਦੂਜਾ ਤੇਰਾ ਮੈਂ ਲਿਆਇਆ ਘਰੇ ਕੁੱਤਾ ਘਰੇ ਲਿਆ ਕੇ ਕੁੱਤਾ ਤੇ ਉਹ ਵੇਖ ਲਾ ਨਾ ਮੈਂ ਇੱਥੋਂ ਜੀਪ ਲੈ ਗਿਆ ਜੀਪ 'ਚ ਚੜਾ ਲਿਆ ਆ ਤੇ ਕੁੱਤਾ ਘਰੇ ਆਇਆ ਵੀ ਖੁੱਲ੍ਹ ਨਾ ਦੇਵੇ ਮੈਨੂੰ ਮੈਂ ਕਿਤੇ ਗੁੜ ਲਈ ਗਿਆ ਗੁੜਲ ਜਾ ਕੇ ਥੋੜ੍ਹਾ ਜਿਹਾ ਕੁੱਤੇ ਨੂੰ ਪਾਤਾ ਪਾਲਾ ਕੁੱਤੇ ਸੰਗਲੀ ਖੋਲ੍ਹ ਲਈ ਦੋ ਤਿੰਨ ਡੰਗ ਗੁੜ ਪਾਇਆ ਉਹਨੂੰ ਕੁੱਤਾ ਮੇਰੇ ਮਗਰ ਮਗਰ ਜਿੱਧਰ ਜਾਵਾਂ ਮਗਰ ਮਗਰ ਕੁੱਤਾ ਉਹਨੇ ਕੁੱਤੇ ਨੇ ਮੈਂ ਉਹਨੂੰ 2 ਸਾਲ ਰੱਖਿਆ 2 ਸਾਲਾਂ ਬਾਅਦ ਮਰਿਆ ਉਹ ਵਿਚਾਰਾ ਤੇ ਕੁੱਤੇ ਨਜ਼ਾਰੇ ਲਿਆਦੇ ਉਹਨੇ 2 ਸਾਲ ਪਤਾ ਲੱਗ ਜਾਂਦਾ ਕੁੱਤੇ ਨੂੰ ਵੀ ਪਤਾ ਲੱਗ ਜਾਂਦਾ ਕੁੱਤਾ ਵੇਖ ਲੈਂਦਾ ਹੱਥੋਂ ਹੱਥੀ ਵੀ ਕਿਆ ਜਾਂਦਾ ਆ ਜਿਹੜਾ ਮੇਰੇ ਕੋਲ ਹੁਣ ਘਰੇ ਹੈਗਾ ਦੇਸੀ ਅਤੇ ਵਾਲੀ ਸੈਕਸ਼ਨ ਮਿਕਸ ਹੈ ਇਹਦੀ ਜਿਹੜੀ ਸੀਗੀ ਨਾ ਕੁੱਤੀ ਇਹਦੀ ਮਾਂ ਸੀਗੀ ਕੁੱਤੇ ਦੀ ਉਹ ਹਿਸਾਬ ਲਾ ਲਾ ਤੂੰ ਕੜਵਾਸਰਿਆਂ ਕੋਲ ਵਿਸਕੀ ਕੁੱਤਾ ਉਹਦੀ ਬੱਚੀ ਸੀਗੀ ਆਪਣਾ ਯਾਰ ਵਿਹਲੀ ਸੀਗਾ ਮੁੰਡਾ ਅਤੇ ਉਹਦੇ ਕੋਲ ਸੀਗੀ ਕੁੱਤੀ ਅਤੇ ਮੈਂ ਉਹਨੂੰ ਕਿਹਾ ਯਾਰ ਮੈਂ ਮੈਨੂੰ ਕੁੱਤੀ ਦੇ ਆਹ ਮੈਂ ਬੱਚੇ ਲੈਣੇ ਆ ਕਹਿੰਦਾ ਯਾਰ ਲੈ ਜਾ ਕੇ ਕੁੱਤੀ ਤੂੰ ਅਤੇ ਉਹ ਬਰਾਬਰ ਮੈਂ ਕੁੱਤੀ ਲਿਆ ਕੇ ਕੁੱਤੀ ਅਤੇ ਮੈਂ ਘਰੇ ਬੰਨ ਲਈ ਘਰੇ ਬੰਨ ਕੇ ਕੁੱਤੀ ਹੀਟ 'ਚ ਆ ਗਈ ਮੈਂ ਇੱਥੇ ਸੀਗਾ ਕੁੱਤਾ 40 FPS ਉੱਥੋਂ ਭਰਾ ਕੇ ਲਿਆ 3000 ਰੁਪਈਆ ਦਿੱਤਾ ਉਹਨਾਂ ਨੂੰ ਅਤੇ ਨਾਲੇ ਸੀ ਵੀ ਉਹਨਾਂ ਚੰਗੀ ਲਿਆਇਓ ਕਹਿੰਦੇ ਬਈ ਅਸੀਂ ਪੈਸਿਆਂ 'ਤੇ ਛੱਡਾਂਗੇ ਬੱਚੇ ਤੈਨੂੰ ਛੱਡ ਦੇ ਮੈਂ 3000 ਰੁਪਈਆ ਦੇ ਕੇ ਕੁੱਤਾ ਕੁੱਤੀ ਭਰਾ ਲਿਆ ਮੈਂ ਤਾਂ ਪੰਜਾਬ 'ਚ ਜਾ ਉੜਿਆ ਉਹ ਆਪਣੇ ਬੇਲੀ ਆ ਮਲਕਾਣੇ ਤੋਂ ਲੱਗਿਆ ਬੰਦਾ ਉਹ ਆਇਆ ਬਈ ਉਹਨੇ ਆ ਕੇ ਗੇਟ ਖੋਲ੍ਹਤਾ ਜਿਹੜੇ ਕਮਰੇ 'ਚ ਬੰਦ ਸੀਗੀ ਕੁੱਤੀ ਗੇਟ ਖੋਲ੍ਹਦਾ ਗਿਆ ਤਾਂ ਬਈ ਕੁੱਤੀ ਬਾਹਰ ਜਾ ਉੜੀ ਉਹ ਲੱਟਰ ਤੋਂ ਲੱਗ ਗਈ ਅਤੇ ਉਹ ਬੱਚੇ ਕੁਛ ਤਾਂ ਦੂਜੇ ਕੋਲ ਲੈ ਲੂ ਗਿਆ ਆਸੇ ਪਾਸੇ ਇੱਕ ਮੈਂ ਰੱਖ ਲਿਆ ਮੈਂ ਚੱਲ ਯਾਰ ਕੁੱਤੀ ਉਹ ਲੈ ਗਿਆ ਬਾਅਦ 'ਚ ਆਪਦੀ ਇੱਕ ਬੱਚਾ ਰੱਖ ਲਿਆ ਮੈਂ ਅਤੇ ਉਹਨੇ ਭਰਾਵਾ ਉਹਨੇ ਬੱਚੇ ਨੇ ਇੰਨੇ ਨਹੀਂ ਆ ਰਿਹਾ ਫਿਰ ਮੈਂ ਰੇਸ਼ਮ ਡਾਕਟਰ ਤੋਂ ਮੁੱਲ ਲੈ ਕੇ ਆਇਆ 4500 ਦੀ ਆਹ ਜਿਹੜੀ ਕੁੱਤੀ ਘਰੇ ਇਹ ਲਿਆਉਂਦੀ ਮੁੱਲ 4500 ਦੀ ਹੁਣ ਇਹਦੇ ਬੱਚੇ ਐਤਕੀ ਆ ਹੁਣ ਹੀਟ ਚਾਹੀ ਖੜੀ ਵਾ ਕੱਲ੍ਹ ਨੂੰ ਜਾਂ ਪਰਸੋਂ ਭਰਾ ਕੇ ਲਿਆਉਣੀ ਹੈ ਅਤੇ ਫਿਰ ਇਹਦੇ ਬੱਚੇ ਰੱਖਾਂਗੇ ਐਤਕੀ ਕੁੱਤਾ ਯਾਰ ਬੰਦਾ ਰੱਖੇ ਸ਼ੌਂਕ ਨਾਲ ਰੱਖੇ ਨਹੀਂ ਤਾਂ ਨਾ ਰੱਖੇ ਬਸ ਦੋ ਹੀ ਗੱਲਾਂ ਨਹੀਂ ਨਹੀਂ ਗੱਲ ਤਾਂ ਯਾਰ ਕੁੱਤਾ ਅਕਸਰ ਤੂੰ ਐਂ ਇੱਕ ਉਹ ਨਾ ਸੀਗੀ ਮੈਂ ਵੀਡੀਓ ਵੇਖੀ ਸੀਗੀ ਉਹਨਾਂ ਦੇ ਮਾਲਕ ਕੁੱਤਾ ਰੱਖਿਆ ਸੀ ਉਹਨਾਂ ਘਰੇ ਉਹ ਨਾ ਬਾਹਰ ਦਾ ਬਣ ਗਿਆ ਬਈ ਅਤੇ ਉਹ ਦੂਜਾ ਸਾਰਾ ਪਰਿਵਾਰ ਬਾਹਰ ਜਾ ਉੜਿਆ ਉਹ ਕੁੱਤਾ ਸੀਗਾ ਹੁਣ ਗੁਆਂਢੀਆਂ ਨੂੰ ਕਹਿ ਗਏ ਯਾਰ ਸਾਡਾ ਕੁੱਤਾ ਵੀ ਤੂੰ ਦੂਜਾ ਨਾ ਰੋਟੀ ਪਾ ਦਿਆ ਕਰੋ ਇਹਨੂੰ ਅਤੇ ਅਸੀਂ ਬਾਹਰ ਜਾਣਾ ਉਹ ਗੇਟ ਬੰਦ ਕਰ ਗਏ ਗੁਆਂਢੀਆਂ ਨੇ ਰੋਟੀ ਪਾਈ ਬਈ ਅਤੇ ਰੋਟੀ ਪਾਏ ਕੁੱਤਾ ਉਹਨਾਂ ਦੇ ਗੇਟ 'ਚ ਬੈਠਾ ਰਿਹਾ ਕਰੇ ਆਪਦੇ ਜਿਹੜਾ ਮਾਲਕ ਸੀਗਾ ਉਹ ਇੱਕ ਦਿਨ ਕੀ ਹੋਇਆ ਨਾ ਗੁਆਂਢੀਆਂ ਦਾ ਗੇਟ ਖੁੱਲ੍ਹਾ ਸੀ ਗੁਆਂਢੀਆਂ ਦੇ ਘਰ ਵੇਚਦੀ ਟੱਪ ਕੇ ਪੌੜੀਆਂ ਚੜ੍ਹ ਕੇ ਨਾ ਆਪਦੇ ਘਰੇ ਜਾ ਉੜਿਆ ਕੁੱਤਾ ਗੁਆਂਢੀ ਕਹਿੰਦੇ ਯਾਰ ਕਿਤੇ ਲੱਟਰ ਹੋਣਾ ਯਾਰ ਭੱਜ ਭੁੱਜ ਗਿਆ ਕਿਤੇ ਅਤੇ ਉਹ ਆਪਦੇ ਘਰੇ ਜਾ ਕੇ ਵੀ ਜਿੱਥੇ ਉਹਨਾਂ ਦਾ ਸੀਗਾ ਨਾ ਦੂਜਾ ਉਹਦਾ ਕੁੱਤੇ ਦਾ ਕੁੰਡਾ ਪਿਆ ਸੀ ਉੱਥੇ ਬਹਿ ਗਿਆ ਜਾ ਕੇ ਕੁੱਤਾ ਵੇਖ ਲਾ ਨਾ ਚੁੱਕਿਆ ਨਾ ਰੋਇਆ ਕੁਛ ਵੀ ਕੀਤਾ ਕੁੱਤਾ ਵੇਖ ਲਾ ਦੂਜਾ ਭੁੱਖਾ ਮਰ ਗਿਆ ਉੱਥੇ ਜਦੋਂ ਗੁਆਂਢੀਆਂ ਜਦੋਂ ਮੁਸ਼ਕ ਜਿਹਾ ਆਇਆ ਗੇਟ ਖੋਲ੍ਹਿਆ ਉਹਨਾਂ ਨੇ ਅਤੇ ਉਦੋਂ ਕੁੱਤਾ ਉਹੀ ਕੁੱਤਾ ਉਹ ਆਪਦੇ ਕੁੰਡੇ ਕੋਲ ਮਰਿਆ ਪਿਆ ਇਹ ਵਿਚਾਰੇ ਭਾਲਦੇ ਯਾਰ ਵੀ ਆਪਣੇ ਚੁੱਲ੍ਹੇ 'ਤੇ ਅੱਗ ਬਲੂ ਤਾਂ ਰੋਟੀ ਮਿਲੂਗੀ ਇਹਨਾਂ ਨੂੰ ਇਹ ਆਪਣੀ ਸੁੱਖ ਮੰਗਦੇ ਸਮਾਂ ਦੀ ਅਤੇ ਚਲੋ ਬਈ ਬਹੁਤ ਹੋ ਗਈ ਅੱਜ ਦੀ ਵੀਡੀਓ ਧੰਨਵਾਦ ਸਾਰੇ ਵੀਰਾਂ ਦਾ।